गुड मॉर्निंग एवरीवन। हाँ जी बेटा, थोड़ा टेस्ट में थानू दे दिता है चेक करके, ठीक है। दो 12-13 बच्चों ने टेस्ट नहीं दिता होया, ठीक। आई डोंट नो रीजन की है, बट देखो टेस्ट देना बहुत जरूरी है, थोड़ी तैयारी हो जाती है, ठीक है। एक दो बच्चों का तो मैं आ गया सी मैसेज, उन्हों का कोई रीजन सी, बट जिन्होंने नहीं दिता वो अगे तो कोशिश करो कि हर एक टेस्ट दो, ठीक। तो लिसन, क्वेश्चन ऑलमोस्ट सब दे ठीक से गए, मैं दोबारा डिस्कस नहीं करांगी क्योंकि आप ऑलरेडी डिस्कस कर चुके हैं, ठीक है। एक क्वेश्चन लास्ट वाला सी, वो मोस्टली बच्चों ने गलत लिखा होया है, जिहदे विच डायलॉग सी कि अज जहापना की जिहड़ी तबीयत है वो निहाय, जहापना जिहड़े हैं ना वो निहायत परेशान हैं, ठीक है। ओह बच्चे लिख रहे ने कि बेगम उदयपुरी ने शाही हकीम नू कहे, ठीक है। बेगम का ही कल्ला बेगम लिख रहे ने तो उन्होंने नंबर भी मैं कट ले, कल्ला बेगम नहीं लिखना, प्रॉपर नाम लिखो, बेगम उदयपुरी ने अस्त खान नू कहे थी बेटा, ठीक है। शाही हकीम नू नहीं कहे थी ना, अस्त खान ने बेगम उदयपुरी नू कहे थी, ठीक है। बेगम उदयपुरी ने अस्त खान नू कहे थी। तो एक होर क्वेश्चन है जिहदे विच तुहानू पूछा गया है कि काम बख्श किसका भरा है। काफी बच्चे काम बख्श ही लिखी जा रहे ने, ठीक है। काम बख्श जीनत का भरा सी, ठीक। बाकी क्वेश्चन ऑलमोस्ट ठीक थे। कल मैं थोड़े नाल हले डिस्कस करके हटी सी कि सैद खान ते रमजान खान जड़े ने वह गुरु जी के नाल जा रहे, फिर भी बहुत सारे बच्चे गलत लिख रहे हैं, ठीक है। सो दो तीन क्वेश्चन सब दे जड़ा कॉमन सी वह मैं डिस्कस कर लिया, बाकी सारे दे ठीक थे, क्लियर। सो उस तो बाद विच सी बेटा इकानवी साड़ी खत्म हो गई है, ठीक है। अज आप करनी है अंडिठी का कुकड़ी और एक लैटर करनी है, ठीक है, अखबार के संपादक नु पत्र। आप पहला भी कर चुके हाँ, नेक्स्ट है बेटा अंडिठी का कुकड़ी, ठीक है। प्रैक्टिस लिए आप जिनी ये प्रैक्टिस करांगे ईजी रहेगा साढ़े लिए, ठीक है। तो पहला तुसी पोएम या लाइना पढ़ो कि इस अदालत विच बंदे बिरख हो गए, फैसले सुनदे सुनदिया सुक गए, आखो इना नू उजड़े करी जान, ये कदों ते किथे खड़े रहेंगे, ठीक है। थोड़ी जी टफ भी तुहानू अंडिठी का कुकड़ी आ सकती है पेपर विच, ठीक है। तो पहला भी तुहानू इहदा मतलब पता होना चाहिए है कि इस अदालत विच, ठीक है, केड़ी अदालत, ये जो संसार है उसको एक अदालत किया गया है। बंदे बिरख हो गए, बंदे की हो गए बिरख मतलब रुख, ठीक है। ओ रुख बन के खड़े रहे अदालत विच, उन्होंने कभी भी फैसला नहीं मिला, मतलब उन्होंने उन्होंने हकों के लिए कभी भी उन्होंने जिन्हें उन्होंने हक से वो उन्होंने मिले नहीं, ठीक है। तो वह उत्थे ही खड़े रहे, फैसले की उड़ीक करते रहे, पर फैसला उन्होंने हक में नहीं आया, उथे ही वह सुक गए। जिसका एक बिरख है, एक रुख हों है, वह एक जगह से स्टिल रहा है, तो जे उसू मतलब प्रॉपरली देखा ना जाए तो वह की है सुक जाता है। इस तरह ही बंदे ने जिन्हों उन्होंने हकों हक नहीं मिले, ठीक है, उन्होंने उस अकॉर्डिंगली फैसला नहीं होया, उथे ही खड़े खड़े सुक गए, बेजान हो गए, ठीक है। आखो इन्हों उजड़े करी जान, अगों की कवि की कह रहा है कि इन्हों कहो कि अपने घर जाने घर जान, उजड़े घर, उजड़े मतलब जिथे कि इन्हों कोई फैसिलिटी नहीं है, कोई सुख सहूलत नहीं है, इन्हों के घर बर्बाद हो चुके हैं, ठीक है। वह उन्होंने गल कर रहा है जो जो मतलब कि जिन्हों के घर बर्बाद हो चुके हैं, अपने घर मुड़ दोबारा खड़े करने के लिए, अपने हकों के लिए लड़न लिए वो इस अदालत में इकट्ठे हुए ने, अमीर की अदालत में इकट्ठे हुए हैं। आप ऐसा भी लै सकते हैं, ठीक है, हर एक का वे जोड़ा है वह अलग अलग होएगा पोएम में पढ़न का, क्लियर है। क्योंकि ये एक एक पोएम इकलिया चार लाइन ही लिया गई, ठीक है। सो उपर के रिलेटिड गल की गई है, वह हर एक का अपना अपना पॉइंट ऑफ व्यू है, ठीक। ये कदों तक इतने खड़े रहेंगे, अगो कवि की कहना है कि इन्हों बोलो कि अपने घर जान, वो घर जिहड़े कि उजड़ चुके ने, जिथे उन्होंने कोई उम्मीद नहीं है कि उन्होंने फैसला आएगा, उन्होंने हक में आएगा, तो ये कितनी देर तक इतने खड़े रहेंगे अपनी वारी का इंतजार करते रहेंगे, ठीक है। पोएम पैरा जरा है वह क्लियर है। नैक्सट देखो बेटा, ये क्वेश्चन आंसर नोट करो, ठीक है, आंसर तुम्हें मैंने दसने ने हैंड रेज करके, ठीक है। पहला क्वेश्चन लिखो, कवि अनुसार को
हो गया, सभी अनुसार कौन विरक्त हो गया या कौन विरक्त हो गए, ठीक है। सेकंड, लोकानु किथे जान लई कहा गया है, लोकानु किथे जान लई कहा गया है, और मीनिंग भी पूछा जा सकता है। विरक्त शब्द दा की अर्थ है, ठीक है। मुदान पढ़ लो, पैरा पढ़ लो और आंसर दो, ठीक है, क्योंकि मैं थानू पूरी दी पूरी। यस प्रभुन, यस मैम। मैम फर्स्ट क्वेश्चन। हाँ जी। हाँ मैम, कवि अनुसार बंदे बिरख हो गए, बंदा बिरख हो गया, कौन बिरख हो गया, बंदे इतना भी दस सकते हो कि क्यों हो गए जो पूछा जाएगा, कौन बिरख हो गया, ठीक है, थोड़ा आंसर ठीक है। बंदे केड़े बंदे, सब गुड, ओके, यस। अशीम, अशीम। Yes, ma'am. Ma'am, next question. नहीं नहीं यही वाला बेटा, कवि अनुसार कौन बिरख हो गए, ठीक है मैम। कवि अनुसार बंदे पर केड़े बंदे, मैम संसार दे बंदे जेड़े अपने फैसले सुन के सुन गए। हां जी हां जी हां जी, ठीक है। प्रभुन बच्चे आप इनो पूरा लिखना है, कौन कौन बिरख हो गया, ओहो इंसान जेड़े की अपनी बारी दा या अपने पैसे दा इंतजार कर रहे था, ठीक है। सेकंड क्वेश्चन, अशीम, लोका नु किथे जान ले किया गया है, लोका नु ओना दे घर जान ले किया गया है, उना दे ओस घर की जो कि उजड़ चुका है ओथे जान ले किया गया, ऐसा तुसे एक्सप्लेन करना है पूरी पूरी गल, ठीक है। नेक्स्ट, बिरख शब्द दा की अर्थ है, वेरी इजी मैम, बिरख शब्द दा होना तुसी दस्या सी रुख। हाँ जी, बिरख शब्द का अर्थ है रुख, ठीक है। पेड़ ना लिख दे यो, पेड़ हिंदी का वर्ड है, ठीक है, रुख। तो गुड प्रभुन, अशीम, राइट बेटा। अब इदा लिखना है कि कवि अनुसार ओहो बंदे या ओहो इंसान बिरख हो चुके हैं जो के अपनी बारी दा या अपने फैसले दा फैसले दी उड़ीक कर रहे सन, जो कि उन्हें लगता सीगा कि उन्हें हक विच बोले जाएंगे, ठीक है। सेकंड आप लिखेंगे कि लोगों नु ਉਹਨਾਂ ਦੇ ਉਜੜੇ ਘਰਾਂ ਵਿੱਚ ਜਾਣ ਲਈ ਕਿਹਾ ਗਿਆ ਹੈ, ਉਹ ਘਰ ਜਿੱਥੇ ਹੁਣ ਕੁਝ ਵੀ ਨਹੀਂ ਬਚਿਆ, ਸਭ ਕੁਝ ਬਰਬਾਦ ਹੋ ਗਿਆ, ਠੀਕ ਹੈ। ਤੇ ਬਿਰਖ ਸ਼ਬਦ ਰੁੱਖ, ਕਲੀਅਰ, ਸੋ ਲਿਸਨ, ਪਹਿਰਾ ਹੈ ਅੰਮ੍ਰਿਤਾ ਪ੍ਰੀਤਮ ਦੀ ਹੈ ਇਹ ਪੋਇਮ, ਠੀਕ ਹੈ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਹੋ, ਇੱਕ ਰੋਈ ਸੀ ਧੀ ਪੰਜਾਬ ਦੀ, ਤੋ ਲਿਖ ਲਿਖ ਮਾਰੇ ਵੈਣ, ਵੈਣ ਕੀ ਹੁੰਦਾ ਉੱਚੀ ਉੱਚੀ ਤਾਹਾਂ ਮਾਰੀ ਉਸਨੇ ਰੋਇਆ ਉਹ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ, ਠੀਕ ਹੈ। ਹੁਣ ਇਸ ਪੋਇਮ ਨੂੰ ਪੜ੍ਹ ਕੇ ਕੋਈ ਮੈਨੂੰ ਇਹਦਾ ਮੀਨਿੰਗ ਦੱਸ ਸਕਦਾ ਹੈ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਐਨੀਵਨ ਅਗਰ ਪੋਇਮ ਪੜ੍ਹੀ ਹੋਵੇ ਤੁਸੀਂ, ਬਹੁਤ ਕਾਮਨ ਪੋਇਮ ਹੈ ਇਹ, ਠੀਕ ਹੈ। ਇਹਦੇ ਵਿੱਚ ਅੰਮ੍ਰਿਤਾ ਪ੍ਰੀਤਮ ਜਿਹੜੀ ਹੈ ਉਹ ਪੋਇਟਸ ਹੈ, ਬਹੁਤ ਫੇਮਸ ਸੀ, ਠੀਕ ਹੈ, ਪੋਇਟਸ। ਉਹਨੇ ਕੀ ਕੀਤਾ ਹੈ, ਵਾਰਿਸ ਸ਼ਾਹ, ਵਾਰਿਸ ਸ਼ਾਹ ਕੌਣ ਸੀ, ਇਹ ਵੀ ਇੱਕ ਪੋਇਟ ਹੈ ਜਿਹਨੇ ਹੀਰ ਰਾਂਝਾ ਲਿਖੀ ਹੋਈ ਹੈ, ਠੀਕ ਹੈ, ਬਹੁਤ ਜ਼ਿਆਦਾ ਫੇਮਸ। ਉਹ ਕਹਿੰਦੀ ਹੈ ਕਿ ਜਿੱਦਾਂ ਤੂੰ ਹੀਰ ਰਾਂਝਾ ਦੇ ਵਿੱਚ ਆਪਣਾ ਜਿਹੜਾ ਕਿੱਸਾ ਹੈ, ਉਹਦੇ ਵਿੱਚ ਹੀਰ ਦੇ ਐਂਡ ਵਿੱਚ ਇਹਨੇ ਕੀ ਕੀਤਾ ਸੀ, ਹੀਰ ਦੇ ਦੁੱਖ ਦਰਦ ਨੂੰ ਬਿਆਨ ਕੀਤਾ ਸੀ, ਠੀਕ ਹੈ। ਇਸੇ ਤਰ੍ਹਾਂ ਹੀ ਹੁਣ ਅੰਮ੍ਰਿਤਾ ਪ੍ਰੀਤਮ ਕਹਿੰਦੀ ਹੈ ਕਿ ਅੱਜ ਜਿਹੜੀਆਂ ਲੱਖਾਂ ਧੀਆਂ ਰੋ ਰਹੀਆਂ ਨੇ, 1984 ਪਿੰਜਰ ਮੂਵੀ ਦੇਖੀ ਹੈ ਤੁਸੀਂ ਸਭ ਨੇ, ਪਿੰਜਰ ਮੂਵੀ ਨੂੰ ਜਿਹੜਾ ਹੈ ਉਹ ਇਹ ਪੋਇਮ ਨੂੰ ਉਹਦੇ ਨਾਲ ਡਿਪਿਕਟ ਕੀਤਾ ਗਿਆ ਸੀਗਾ, ਠੀਕ ਹੈ। ਉਹਦੇ ਵਿੱਚ ਇਹ ਸਾਰੀ ਰਿਐਲਿਟੀ ਦਿਖਾਈ ਗਈ ਸੀ ਕਿ 1984 ਵਿੱਚ ਜਦੋਂ ਉਹਦੇ ਵਿੱਚ ਸੋਰੀ ਜਦੋਂ
ਸਾਡੀ ਆਜ਼ਾਦੀ ਸੀਗੀ, ਠੀਕ ਹੈ। ਆਜ਼ਾਦੀ ਦੀ ਲੜਾਈ ਦੇ ਵਿੱਚ ਸਾਰੇ ਦੇਖੋ ਮੁਸਲਮਾਨ ਇੱਧਰ ਉੱਧਰ ਭੱਜ ਰਹੇ ਸਨ, ਹਿੰਦੂ ਇੱਧਰ ਉੱਧਰ ਭੱਜ ਰਹੇ ਸਨ, ਠੀਕ ਹੈ। ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਉਦੋਂ ਜਿਹੜੀਆਂ ਕੁੜੀਆਂ ਸਨ ਉਹਨਾਂ ਦੇ ਨਾਲ ਬਹੁਤ ਹੀ ਗਲਤ ਤਰੀਕੇ ਦੇ ਨਾਲ ਉਹਨਾਂ ਨਾਲ ਸਲੂਕ ਕੀਤਾ ਗਿਆ, ਕਈਆਂ ਨੂੰ ਮਾਰਿਆ ਗਿਆ, ਠੀਕ ਹੈ। ਤੇ ਉਹ ਕਹਿ ਰਹੀ ਹੈ ਕਿ ਤੂੰ ਮਤਲਬ ਇਸ ਤਰ੍ਹਾਂ ਦਾ ਤੂੰ ਉਹਨਾਂ ਦੇ ਦੁੱਖ ਦਰਦ ਨੂੰ ਆਪਣੀ ਇਸ ਕਵਿਤਾ ਦੇ ਵਿੱਚ ਆਪਣੇ ਕਿੱਸੇ ਦੇ ਵਿੱਚ ਬਿਆਨ ਕਰ। ਇੱਕ ਰੋਈ ਸੀ ਧੀ ਪੰਜਾਬ ਦੀ, ਧੀ ਪੰਜਾਬ ਦੀ ਕੌਣ, ਹੀਰ। ਜਦੋਂ ਉਹ ਰੋਈ ਸੀ ਤਾਂ ਤੂੰ ਬਹੁਤ ਸਾਰੇ ਹਮਦਰਦੀ ਭਰੇ ਗੱਲਾਂ ਲਿਖੀਆਂ ਸਨ, ਕਿੱਸਾ ਲਿਖਿਆ ਸੀ, ਬੈਣ ਪਾਇਆ ਸੀ, ਉੱਚੀ ਉੱਚੀ ਰੋਇਆ ਸੀ, ਤੇ ਅੱਜ ਲੱਖਾਂ ਧੀਆਂ ਰੋਂਦੀਆਂ, ਅੱਜ ਲੱਖਾਂ ਧੀਆਂ ਦੀ ਜਿਹੜੀ ਇੱਜ਼ਤ ਹੈ ਉਹ ਖਤਰੇ ਵਿੱਚ ਹੈ, ਤੇ ਉਹ ਅੱਜ ਤੈਨੂੰ ਕਹਿੰਦੀਆਂ ਨੇ ਕਿ ਸਾਡੇ ਬਾਰੇ ਲਿਖ, ਸਾਨੂੰ ਬਚਾ, ਠੀਕ ਹੈ। ਇਹ ਹੈ ਪੋਇਮ। ਕੁਸ਼ਚਨ ਦੇਖੋ ਕੀ ਹੈ, ਕਬਰਾਂ ਵਿੱਚੋਂ ਕਿਸ ਨੂੰ ਬੋਲਣ ਲਈ ਕਿਹਾ ਗਿਆ ਹੈ। ਫਸਟ ਕੁਸ਼ਚਨ, ਕਬਰਾਂ ਵਿੱਚੋਂ ਕਿਸ ਨੂੰ ਬੋਲਣ ਲਈ ਕਿਹਾ ਗਿਆ ਹੈ ਤੇ ਕਿਉਂ, ਠੀਕ ਹੈ। ਅੱਜ ਆਖਾਂ ਬਾਰੇ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਠੀਕ ਹੈ। ਕਬਰਾਂ ਵਿੱਚੋਂ ਕਿਸ ਤੋਂ ਬੋਲਣ ਲਈ ਕਿਹਾ ਗਿਆ ਹੈ, ਵਾਰਿਸ ਸ਼ਾਹ ਨੂੰ, ਠੀਕ ਹੈ। ਪੁਆਇੰਟ ਜਦੋਂ ਤੁਹਾਡੇ ਸਾਹਮਣੇ ਲਿਖੀ ਹੋਈ ਹੋਵੇਗੀ ਫਿਰ ਤੁਸੀਂ ਈਜ਼ੀਲੀ ਉਹਨੂੰ ਸਮਝ ਸਕਦੇ ਹੋ। ਕਬਰਾਂ ਵਿੱਚੋਂ ਵਾਰਿਸ ਸ਼ਾਹ ਨੂੰ ਬੋਲਣ ਲਈ ਕਿਹਾ ਗਿਆ ਹੈ ਕਿਉਂ, ਕਿਉਂਕਿ ਉਹਦੇ ਵਿੱਚ ਜਿਹੜੀ ਕਵਿਤਰੀ ਹੈ ਉਹ ਕਹਿੰਦੀ ਹੈ ਕਿ ਤੂੰ ਧੀ ਦਾ, ਇੱਕ ਧੀ ਦਾ ਦੁੱਖ ਦਰਦ ਉਸ ਵਿੱਚ ਬਿਆਨ ਕਰ, ਠੀਕ ਹੈ। ਨੈਕਸਟ ਹੈ, ਕਿਹੜੀ ਧੀ ਰੋਈ ਸੀ, ਕਿਹੜੀ ਧੀ ਰੋਈ ਸੀ, ਕਿਹੜੀ ਧੀ ਪੰਜਾਬ ਦੀ, ਠੀਕ ਹੈ। ਇੱਥੇ ਲਿਖਿਆ ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਬੈਣ, ਇੱਕ ਪੰਜਾਬ ਦੀ ਧੀ ਰੋਈ ਸੀ, ਠੀਕ ਹੈ, ਜਿਸ ਨੂੰ ਵਾਰਿਸ ਸ਼ਾਹ ਨੇ ਆਪਣੀ ਕਿੱਸੇ ਵਿੱਚ ਬਿਆਨ ਕੀਤਾ ਹੈ। ਨੈਕਸਟ, ਬੈਣ ਦਾ ਅਰਥ, ਬੈਣ ਦਾ ਅਰਥ ਕੀ ਹੈ, ਬੈਣ ਦਾ ਅਰਥ, ਬੈਣ ਕੀ ਹੁੰਦਾ ਹੈ, ਉੱਚੀ ਉੱਚੀ ਬੈਣ ਪਾਉਣਾ, ਉੱਚੀ ਉੱਚੀ ਰੋਣਾ, ਤੂੰ ਬੈਣ ਦਾ ਅਰਥ ਕੀ ਹੈ, ਉੱਚੀ ਉੱਚੀ ਰੋਣਾ, ਠੀਕ ਹੈ। ਯੈਸ, ਜਦੋਂ ਤੁਹਾਨੂੰ ਅਸਾਈਨਮੈਂਟ ਮੈਂ ਦੇਵਾਂਗੀ, ਠੀਕ ਹੈ, ਅੱਗੇ ਮੈਂ ਤੁਹਾਨੂੰ ਦਿੱਤੀ CPT 1 ਵਿੱਚ, ਰਾਈਟ, ਫਿਰ ਇਸ ਵਾਰੀ ਦੇਵਾਂਗੀ, ਠੀਕ ਹੈ। ਕੁਛ ਦੋ ਤਿੰਨ ਹੋਣਗੀਆਂ ਕਾਰਡ ਟੁੱਟੇ, ਤੇ ਤੁਸੀਂ ਉਹਨੂੰ ਬਸ ਸੋਲਵ ਕਰਨਾ ਹੈ, ਜਸਟ ਉਹਦੇ ਆਨਸਰਸ ਲਿਖਣੇ ਨੇ, ਠੀਕ। ਇੱਕ ਹੋਰ ਬੇਟਾ ਦੇਖੋ, ਮੈਂ ਤੁਹਾਨੂੰ ਹੁਣੀ ਤੁਹਾਡੇ ਗਰੁੱਪ ਵਿੱਚ ਪਾਇਆ ਹੈ ਲਿਸਨ, ਹੋਲੀਡੇ ਹੋਮਵਰਕ, ਠੀਕ ਹੈ, ਉਹ ਵੀ ਸੁਣ ਲਓ ਉਹਨੂੰ ਕਿੱਦਾਂ ਕਰਨਾ ਹੈ। ਹੋਲੀਡੇ ਹੋਮਵਰਕ ਦੇ ਵਿੱਚ ਤੁਹਾਨੂੰ ਬੱਚੇ ਇੱਕ ਅਸਾਈਨਮੈਂਟ ਦਿੱਤੀ ਜਾਵੇ, ਠੀਕ ਹੈ, ਉਹਦੇ ਵਿੱਚ ਤੁਸੀਂ ਉਹਨੂੰ ਆਰਟ ਇੰਟੈਗ੍ਰੇਟਿਡ ਹੈ, ਉਹਨੂੰ ਤੁਸੀਂ ਆਰਟ ਦੇ ਨਾਲ ਡਿਪਿਕਟ ਕਰਨਾ ਹੈ, ਸਿੰਪਲ ਉਹਨੂੰ ਲਿਖਣਾ ਨਹੀਂ ਹੈ, ਠੀਕ ਹੈ। ਜਿਸ ਤਰ੍ਹਾਂ ਦੇਖੋ, ਘਰੋਗੀ ਜੀਵਨ ਅਤੇ ਬਨਾਰਸੀ ਜੀਵਨ ਦੀ ਕਲਾਤਮਕ ਢੰਗ ਨਾਲ ਪੇਸ਼ਕਾਰੀ, ਠੀਕ ਹੈ। ਮਤਲਬ ਦੇਖੋ, ਹੁਣ ਆਪਾਂ ਘਰ ਦਾ ਪਿਆਰ ਚੈਪਟਰ ਪੜਿਆ, ਉਹਦੇ ਨਾਲ ਰਿਲੇਟਡ ਹੀ ਇਹ ਹੈ, ਠੀਕ ਹੈ। ਪ੍ਰੋਜੈਕਟ ਵਰਕ ਹੈ ਤੁਹਾਡਾ, ਸਭ ਨੇ ਕਰਨਾ ਹੀ ਕਰਨਾ ਹੈ, ਠੀਕ ਹੈ। ਇਹਦੇ ਮਾਰਕਸ ਵੀ ਲੱਗਣਗੇ, ਬਹੁਤ ਵਧੀਆ ਤਰੀਕੇ ਨਾਲ ਕਰਨਾ ਹੈ, ਅਲੱਗ ਸ਼ੀਟਸ ਤੇ, ਫੇਅਰ ਕਾਪੀ ਤੇ ਨਹੀਂ ਕਰਨਾ। ਇਹਦੇ ਵਿੱਚ ਹੈ ਕੀ ਹੈ ਕਿ ਘਰੋਗੀ ਜੀਵਨ, ਜੋ ਸਾਡਾ ਅੱਜ ਕੱਲ੍ਹ ਦਾ ਜੀਵਨ ਹੈ, ਘਰੇਲੂ ਜੀਵਨ ਹੈ, ਤੇ ਬਨਾਵਟੀ ਜੀਵਨ, ਮਤਲਬ ਪਹਿਲਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀ, ਇਹਦੇ ਵਿੱਚ ਇਹ ਲੈ ਸਕਦੇ ਹਨ, ਠੀਕ ਹੈ, ਤੇ ਬਨਾਵਟੀ ਜੋ ਅੱਜ ਕੱਲ੍ਹ ਆਧੁਨਿਕ ਐਕਚੁਅਲ ਵਿੱਚ ਚੱਲ ਰਿਹਾ ਹੈ, ਠੀਕ ਹੈ। ਜਿਸ ਤਰ੍ਹਾਂ ਆਪਾਂ ਘਰ ਦਾ ਪਿਆਰ ਵਿੱਚ ਕੀਤਾ ਸੀਗਾ ਕਿ ਲੋਕੀ ਪਹਿਲਾਂ ਕੀ ਕਰਦੇ ਸੀ, ਆਪਣੀ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਦੇ ਸੀ, ਅੱਜ ਕੱਲ੍ਹ ਕੀ ਲੋਕੀ ਕਰਦੇ ਨੇ, ਆਪਣੇ ਘਰ ਨੂੰ ਛੱਡ ਕੇ ਹੋਟਲਾਂ ਦੇ ਵਿੱਚ, ਕਲੱਬਾਂ ਦੇ ਵਿੱਚ ਜਾ ਕੇ ਰਹਿੰਦੇ ਨੇ, ਠੀਕ ਹੈ। ਪਹਿਲਾਂ ਤਾਂ ਤੁਸੀਂ ਇਹਨੂੰ ਵਿਦ ਆਰਟਿਸਟਿਕ ਵੇ, ਠੀਕ ਹੈ, ਜਾਂ ਪਿਕਚਰਸ ਦੇ ਨਾਲ ਇਹਨੂੰ ਡਿਪਿਕਟ ਕਰ ਸਕਦੇ ਹੋ। ਇੱਕ ਦੋ ਪਿਕਚਰਸ ਨਹੀਂ ਲੈਣੀਆਂ, ਘੱਟੋ ਘੱਟ ਤੁਸੀਂ 4-5 ਐਗਜ਼ਾਮਪਲਸ ਤਾਂ ਲੈਣੀਆਂ ਹੀ ਲੈਣੀਆਂ ਨੇ। ਇੱਕ ਐਗਜ਼ਾਮਪਲ ਮੈਂ ਤੁਹਾਨੂੰ ਦੱਸ ਦਿੱਤੀ, ਸੈਕਿੰਡ ਐਗਜ਼ਾਮਪਲ ਇਹ ਹੋ ਸਕਦੀ ਹੈ ਕਿ ਸਪੋਜ਼ ਤੁਸੀਂ, ਜਿਸ ਤਰ੍ਹਾਂ ਪਹਿਲਾਂ ਕੀ ਸੀਗਾ, ਬਹੁਤ ਵੱਡੀ ਫੈਮਿਲੀ ਹੁੰਦੀ ਸੀ, ਠੀਕ ਹੈ, ਉਹਦੇ ਵਿੱਚ ਕਿੰਨੇ ਸਾਰੇ ਮੈਂਬਰ ਹੁੰਦੇ ਸੀ ਘਰ ਦੇ, ਪਰ ਅੱਜ ਕੱਲ੍ਹ ਕੀ ਹੈ, ਨਿਊਕਲੀਅਰ ਫੈਮਿਲੀ, ਠੀਕ ਹੈ, ਪੇਰੈਂਟਸ ਤੇ ਬੱਚੇ ਬਸ, ਠੀਕ ਹੈ, ਨਿਊਕਲੀਅਰ ਫੈਮਿਲੀ ਸੈਕਿੰਡ ਐਗਜ਼ਾਮਪਲ। ਥਰਡ ਐਗਜ਼ਾਮਪਲ ਤੁਸੀਂ ਲੈ ਸਕਦੇ ਹੋ, ਜਿਸ ਤਰ੍ਹਾਂ ਕਿ ਆਪਣੇ ਵੱਲੋਂ ਵੀ ਤੁਸੀਂ ਸੋਚ ਸਕਦੇ ਹੋ, ਠੀਕ ਹੈ, ਥੋੜੀਆਂ ਬਹੁਤ ਐਗਜ਼ਾਮਪਲ ਮੈਂ ਤੁਹਾਨੂੰ ਦੇ ਰਹੀ ਹਾਂ, ਲਾਈਕ ਜਿਸ ਤਰ੍ਹਾਂ
ਪਹਿਲਾਂ ਜਿੱਦਾਂ ਸੀ ਆਪਾਂ ਖਾਣਾ ਖਾਂਦੇ ਸੀ ਤੇ ਤੁਸੀਂ ਦੇਖਿਆ ਹੋਏਗਾ ਕਿ ਰੋਟੀ ਜਦੋਂ ਆਪਾਂ ਖਾਂਦੇ ਸੀ ਆਪਾਂ ਪੂਰੀ ਦੀ ਪੂਰੀ ਫੈਮਿਲੀ ਬੈਠ ਕੇ ਖਾਂਦੇ ਸੀ। ਬਨਾਵਟੀ ਜੀਵਨ ਵਿੱਚ ਕੀ ਹੋ ਗਿਆ, ਆਰਟੀਫਿਸ਼ਲ ਜੀਵਨ ਜੋ ਆਪਾਂ ਅੱਜ ਕੱਲ੍ਹ ਜੀ ਰਹੇ ਹਾਂ ਉਹਦੇ ਵਿੱਚ ਕੀ ਹੁੰਦਾ ਹੈ, ਹਰ ਕੋਈ ਇਕੱਲਾ ਇਕੱਲਾ ਜਿਹੜਾ ਹੈ ਉਹ ਤੁਸੀਂ ਦੇਖਿਆ ਹੋਏਗਾ ਡਾਇਨਿੰਗ ਟੇਬਲ ਤੇ ਬਹੁਤ ਲੋਕੀ ਜਿਹੜੇ ਹਨ ਉਹ ਘੱਟ ਬੈਠਦੇ ਹਨ, ਠੀਕ ਹੈ, ਹਰ ਕੋਈ ਫਟਾਫਟ ਰੋਟੀ ਖਾ ਕੇ ਆਪਣੇ ਕੰਮਾਂ ਕਾਰਾਂ ਨੂੰ ਚੱਲ ਪੈਂਦਾ ਹੈ, ਠੀਕ ਹੈ। ਜਾਂ ਤੁਸੀਂ ਇਹ ਲਿਖ ਸਕਦੇ ਹੋ, ਇਹ ਪਿਕਚਰ ਦੇ ਨਾਲ ਡਿਪਿਕਟ ਕਰ ਸਕਦੇ ਹੋ ਕਿ ਪਹਿਲਾਂ ਜਿਹੜੇ ਪਰਸਨ ਸੀ ਉਹ ਦੇਖੋ ਪਹਿਲਾਂ ਜਦੋਂ ਕਿਉਂਕਿ ਬਹੁਤ ਵੱਡੀ ਫੈਮਿਲੀ ਹੁੰਦੀ ਸੀ ਤਾਂ ਸਾਰੇ ਜਿਹੜੇ ਮਿਲ ਕੇ ਗੱਲਾਂ ਬਾਤਾਂ ਕਰਦੇ ਸਨ, ਠੀਕ ਹੈ। ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਹਰ ਕੋਈ ਆਪਣੇ ਹੀ ਆਪਣੇ ਰੂਮ ਦੇ ਵਿੱਚ ਫੋਨ ਤੇ ਬਿਜ਼ੀ ਹੈ, ਲੈਪਟਾਪ ਤੇ ਬਿਜ਼ੀ ਹੈ ਜਾਂ ਟੈਲੀਵਿਜ਼ਨ ਦੇਖ ਰਿਹਾ, ਹਰ ਕੋਈ ਪਰਸਨ ਆਪਣੀ ਆਪਣੀ ਜਗ੍ਹਾ ਤੇ ਬਿਜ਼ੀ ਹੈ, ਠੀਕ ਹੈ। ਇਹ 5-6 ਐਗਜ਼ਾਮਪਲਸ ਨੇ, ਅਗਰ ਕਿਸੇ ਦੇ ਹੋਰ ਮਾਈਂਡ ਵਿੱਚ ਕੋਈ ਐਗਜ਼ਾਮਪਲ ਹੁੰਦੀ ਹੋਏਗੀ ਤਾਂ ਉਹ ਤੁਸੀਂ ਲਿਖ ਸਕਦੇ ਹੋ, ਠੀਕ ਹੈ। ਪ੍ਰੋਜੈਕਟ ਵਰਕ ਹੈ, ਤੁਸੀਂ ਧਿਆਨ ਨਾਲ ਕਰਨਾ, ਤੇ ਤੁਸੀਂ ਇਹ ਨਹੀਂ ਹੈਗਾ ਕਿ ਇੱਕ ਨੇ ਪ੍ਰੋਜੈਕਟ ਵਰਕ ਕਰ ਲਿਆ ਤਾਂ ਤੁਸੀਂ ਦੂਸਰੇ ਨੂੰ ਵੀ ਸੇਮ ਮੁੱਦਾ ਦੇ ਦਿਓ, ਥੋੜੀ ਆਪਣੀ ਕ੍ਰੀਏਟੀਵਿਟੀ ਵੀ ਦਿਖਾਣੀ ਹੈ, ਠੀਕ ਹੈ। ਮਾਰਕਸ ਲੱਗਣੇ ਨੇ ਤਾਂ ਥੋੜਾ ਇਹਨੂੰ ਸੀਰੀਅਸਲੀ ਲੈ ਲਈਏ, ਠੀਕ। ਇੱਕ ਤਾਂ ਤੁਹਾਡਾ ਇਹ ਅਸਾਈਨਮੈਂਟ ਹੈ, ਸੈਕਿੰਡ ਬੇਟਾ ਤੁਹਾਡੀ ਅਸਾਈਨਮੈਂਟ ਹੈ ਜ਼ਫਰਨਾਮਾ ਇਕਾਂਗੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਉਹਨੂੰ ਪੜ੍ਹ ਕੇ ਉਹਦਾ 200 ਸ਼ਬਦਾਂ ਵਿੱਚ ਸੰਖੇਪ ਸਾਰ ਲਿਖਣਾ ਹੈ। ਮਤਲਬ ਤੁਸੀਂ ਪੂਰੀ ਇਕਾਂਗੀ ਨੂੰ ਨਹੀਂ ਲਿਖਣਾ, ਜਸਟ ਉਹਦੀ ਸਮਰੀ ਲਿਖਣੀ ਹੈ ਕਿ ਉਹਦੇ ਵਿੱਚ ਐਕਚੁਅਲ ਵਿੱਚ ਕਿਹਾ ਕੀ ਗਿਆ ਸੀਗਾ, ਠੀਕ ਹੈ। ਔਰ ਇਹਨੂੰ ਵੀ ਤੁਸੀਂ ਫੇਅਰ ਨੋਟਬੁੱਕ ਤੇ ਨਹੀਂ ਕਰਨਾ, ਅਲੱਗ ਅਸਾਈਨਮੈਂਟ ਬਣਾਉਣੀਆਂ ਨੇ। ਪ੍ਰੋਪਰ ਅਸਾਈਨਮੈਂਟ ਆਪਣੇ ਕੋਲ ਤੁਸੀਂ ਸੰਭਾਲ ਕੇ ਰੱਖਣੀ ਹੈ, ਜਦੋਂ ਵੀ ਬਾਈ ਚਾਂਸ ਜਾਂ ਸਕੂਲ ਖੁੱਲਦੇ ਨੇ, ਠੀਕ ਹੈ, ਮੈਂ ਤੁਹਾਡੇ ਕੋਲ ਮੰਗਵਾ ਸਕਦੀ ਹਾਂ, ਤੁਹਾਡਾ ਇੱਕ ਰਿਕਾਰਡ ਬਣੇਗਾ ਇਸ ਚੀਜ਼ ਦਾ, ਠੀਕ ਹੈ। ਤੋ ਇਹ ਨਾ ਹੋਵੇ ਕਿ ਤੁਸੀਂ ਨਹੀਂ ਕੀਤਾ, ਰਾਈਟ, ਤੇ ਮੰਗਵਾਇਆ ਜਾਏਗਾ ਤੁਹਾਡੇ ਕੋਲੋਂ, ਠੀਕ ਹੈ। ਔਰ ਜਿਹੜਾ ਆਪਾਂ ਇਕਾਂਗੀ ਜ਼ਫਰਨਾਮਾ ਕੀਤੀ ਹੋਈ ਹੈ, ਤੁਸੀਂ ਹਫਤਾ 10 ਦਿਨ ਲੈ ਲਓ, ਠੀਕ ਹੈ। ਅੱਜ ਹੈ 9 ਤਰੀਕ, ਤੁਸੀਂ 20 ਤਰੀਕ ਤੱਕ ਆਪਣਾ ਜਿੰਨਾ ਵੀ ਕੰਮ ਹੈ, ਸ਼ੋਰਟ ਕੁਸ਼ਚਨ ਆਨਸਰ, ਲੌਂਗ ਕੁਸ਼ਚਨ ਆਨਸਰ, ਪਾਤਰ ਚਿਤਰਨ, ਵਿਸ਼ਾ ਵਸਤੂ, ਇਹ ਸਭ ਕੁਛ ਹੈ ਇਹਨੂੰ ਕੰਪਲੀਟ ਕਰੋ, ਤੇ ਮੈਨੂੰ 20 ਜੂਨ ਤੋਂ ਬਾਅਦ ਵਿੱਚ ਆਪਣੀ ਕਾਪੀ ਭੇਜੋ ਤਾਂ ਕਿ ਪਲੀਜ਼ ਤੁਹਾਡਾ ਇੱਕ ਚੈਪਟਰ ਤਾਂ ਚੈੱਕ ਹੋਵੇ, ਠੀਕ ਹੈ। ਕਲੀਅਰ ਅਸਾਈਨਮੈਂਟ ਜਦੋਂ ਮੈਂ ਤੁਹਾਨੂੰ ਕਵਾਂਗੀ ਤੁਸੀਂ ਉਦੋਂ ਹੀ ਮੈਨੂੰ ਸੈਂਡ ਕਰਨੀ ਹੈ, ਪਹਿਲਾਂ ਸੈਂਡ ਨਹੀਂ ਕਰਨੀ, ਠੀਕ ਹੈ। ਕਲੀਅਰ, ਜੇ ਕੋਈ ਵੀ ਡਾਊਟ ਹੋਏ ਅਸਾਈਨਮੈਂਟ ਦੇ ਵਿੱਚ ਤਾਂ ਮੈਨੂੰ ਖੁਦ ਜ਼ਰੂਰ ਲਿਓ, ਠੀਕ। ਨੈਕਸਟ ਆਪਾਂ ਕਰਾਂਗੇ ਬੇਟਾ ਪੱਤਰ, ਦਫ਼ਤਰੀ ਪੱਤਰ, ਠੀਕ ਹੈ, ਕਿਉਂਕਿ ਪੇਪਰ ਵਿੱਚ ਸਿਰਫ ਨਿੱਜੀ ਪੱਤਰ ਆਇਆ ਸੀ, ਸੋ ਹੁਣ ਦਫ਼ਤਰੀ ਪੱਤਰ ਹੈ, ਇਹਦੇ ਅੰਦਰ ਕਾਫੀ ਸਾਰੇ ਪੱਤਰ ਆ ਜਾਂਦੇ ਨੇ, ਠੀਕ ਹੈ। ਨਿੱਜੀ ਪੱਤਰ ਜਿਹੜਾ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਲਿਖਦੇ ਹਾਂ, ਆਪਣੇ ਮਿੱਤਰਾਂ ਨੂੰ ਲਿਖਦੇ ਹਾਂ, ਉਹਦੇ ਵਿੱਚ ਅਸੀਂ ਕਦੀ ਵਿਸ਼ਾ ਨਹੀਂ ਲਿਖਦੇ, ਠੀਕ ਹੈ। ਪਰ ਦਫ਼ਤਰੀ ਪੱਤਰ ਜਿਹੜਾ ਇਹ ਸਰਕਾਰੀ ਤੇ ਗੈਰ ਸਰਕਾਰੀ ਹੁੰਦਾ ਹੈ, ਠੀਕ ਹੈ। 9th ਵਿੱਚ ਵੀ ਤੁਸੀਂ ਕੀਤਾ ਹੋਏਗਾ, ਸਰਕਾਰੀ ਗੈਰ ਸਰਕਾਰੀ ਮਤਲਬ ਤੁਸੀਂ ਕਿਸੇ ਜਿਸ ਤਰ੍ਹਾਂ ਪੁਲਿਸ ਇੰਸਪੈਕਟਰ ਨੂੰ ਲਿਖਣਾ ਹੈ ਲੈਟਰ, ਅਖਬਾਰ ਦੇ ਸੰਪਾਦਕ ਨੂੰ ਲਿਖਣਾ ਹੈ, ਮੇਅਰ ਨੂੰ ਲਿਖਣਾ ਹੈ, ਠੀਕ ਹੈ, ਡਾਇਰੈਕਟਰ ਨੂੰ ਲਿਖਣਾ ਹੈ, ਦੂਰਦਰਸ਼ਨ ਡਾਇਰੈਕਟਰ ਨੂੰ ਲਿਖਣਾ ਹੈ, ਸਿਹਤ ਵਿਭਾਗ ਵਾਲੇ ਨੂੰ ਲਿਖਣਾ ਹੈ, ਠੀਕ ਹੈ, ਮਿਊਨਸੀਪਲ ਕਾਰਪੋਰੇਸ਼ਨ ਨੂੰ ਲਿਖਣਾ ਹੈ, ਇਹ ਸਾਰੇ ਦੇ ਸਾਰੇ ਲੈਟਰ ਜਿਹੜੇ ਨੇ ਦਫ਼ਤਰੀ ਪੱਤਰ ਵਿੱਚ ਆ ਜਾਂਦੇ ਨੇ, ਠੀਕ, ਨਿੱਜੀ ਪੱਤਰ ਤੋਂ ਅਲੱਗ। ਔਰ ਇਹਦੇ ਵਿੱਚ ਆਪਾਂ ਹਮੇਸ਼ਾ ਵਿਸ਼ਾ ਲਿਖਦੇ ਹਾਂ, ਸਬਜੈਕਟ ਇਹਦੇ ਵਿੱਚ ਆਉਂਦਾ ਹੀ ਆਉਂਦਾ ਹੈ, ਠੀਕ ਹੈ। ਸੋ ਨਿੱਜੀ ਪੱਤਰ ਵਿੱਚ ਆਪਾਂ ਰਾਈਟ ਸਾਈਡ ਤੇ ਲਿਖਦੇ ਸੀ ਪ੍ਰੀਖਿਆ ਭਵਨ, ਅਸੀਂ ਉਹੀ ਵਾਲਾ ਜਿਹੜਾ ਹੈ ਫਾਰਮੈਟ ਲੈਣਾ ਹੈ, ਬਸ ਇੱਥੇ ਜਾ ਕੇ ਲੈਫਟ ਸਾਈਡ ਤੇ ਜਿਹਨੂੰ ਆਪਾਂ ਲੈਟਰ ਲਿਖਣੀ ਉਹ ਆਪਾਂ ਪਹਿਲਾਂ ਕੀਤਾ ਹੋਇਆ ਹੈ, ਬਟ ਇਹਦੇ ਅੰਦਰ ਵੀ ਤੁਸੀਂ ਇੱਕ ਲੈਟਰ ਲਿਖੀ ਹੋਈ ਸੀ, ਠੀਕ ਹੈ, ਤੇ ਆਪਾਂ ਹੋਰ 2-3 ਲੈਟਰ ਇਹਦੇ ਵਿੱਚ ਡਿਸਕਸ ਕਰਾਂਗੇ, ਠੀਕ। ਸੋ ਫੋਰਥਲੀ ਲੈਫਟ ਸਾਈਡ ਤੇ ਨਹੀਂ ਜਾਣਾ, ਪਹਿਲਾਂ ਰਾਈਟ ਸਾਈਡ ਤੇ ਜਾਣਾ ਹੈ, ਠੀਕ ਹੈ, ਬਿਕੋਜ਼ ਪੇਪਰ ਦੇ ਵਿੱਚ ਵੀ ਕਾਫੀ ਬੱਚਿਆਂ ਨੇ ਕਾਫੀ ਤਾਂ ਨਹੀਂ 2-3 ਬੱਚਿਆਂ ਨੇ ਕੀ ਕੀਤਾ ਸੀ, ਬਾਕੀ ਸਭ ਨੇ ਠੀਕ ਕੀਤਾ, ਉਹਨਾਂ ਨੇ ਸੁਣਿਆ ਨਹੀਂ ਮੇਰੀ, ਉਹਨਾਂ ਨੇ ਗਲਤ ਸਾਈਡ ਦੇ ਵਿੱਚ ਵਿਸ਼ਾ ਜਿਹੜਾ ਹੈ ਫਾਰਮੈਟ ਲਿਖ ਦਿੱਤਾ, ਠੀਕ ਹੈ। ਕੁਛ ਕੁ ਬੱਚਿਆਂ ਨੇ ਵਿਸ਼ਾ ਵੀ ਲਿਖ ਦਿੱਤਾ ਸੀ ਉਹਦੇ ਵਿੱਚ, ਸੋ ਵਿਸ਼ਾ ਵੀ ਨਹੀਂ ਲਿਖਣਾ, ਪਹਿਲਾਂ ਲਿਖਣਾ ਹੈ ਪ੍ਰੀਖਿਆ ਭਵਨ, ਪ੍ਰੀਖਿਆ ਦਾ ਵੀ ਪੌਦੇ ਪੈਰ ਦੇ ਵਿੱਚ ਰੋ ਨਹੀਂ ਪਏਗਾ, ਪੂਰਾ ਉਹਨੂੰ ਲਿਖੋ, ਠੀਕ ਹੈ। ਡੈਸ਼ ਹੈ ਸ਼ਹਿਰ, ਸ਼ਹਿਰ ਦਾ ਨਾਮ ਨਹੀਂ ਲਿਖਣਾ, ਮਿਤੀ, ਮਿਤੀ ਵੀ ਕਈਆਂ ਨੇ ਕੀ ਕੀਤਾ ਸੀ, ਸਿਰਫ ਡੈਸ਼ ਹੈ ਪਾਇਆ ਹੋਇਆ ਸੀ, ਸੀ ਮੈਂ ਡੈਸ਼ ਪਾ ਰਹੀ ਹਾਂ, ਕਿਉਂਕਿ ਜਿੱਦਾਂ ਦੀ ਆਪਾਂ ਕਰਨੀ ਹੈ ਲੈਟਰ ਉਸ ਦਿਨ ਦੀ, ਪਰ ਤੁਸੀਂ ਤਾਂ ਘੱਟੋ ਘੱਟ ਜਿੱਦਾਂ ਤੁਹਾਡਾ ਪੇਪਰ ਸੀ ਉਸ ਦਿਨ ਦੀ ਡੇਟ ਪਾਉਂਦੇ, ਠੀਕ ਹੈ, ਅੱਧਿਆਂ ਨੇ ਡੈਸ਼ ਡੈਸ਼ ਹੀ ਪਾਇਆ ਹੋਇਆ, ਮਿਤੀ ਪਾਈ ਹੀ ਨਹੀਂ ਹੋਈ, ਜਿਸ ਦਿਨ ਦੀ ਲੈਟਰ ਲਿਖੋਗੇ ਉਸ ਦਿਨ ਦੀ ਮਿਤੀ ਜ਼ਰੂਰ ਲਿਖਣੀ ਹੈ। ਉਸ ਤੋਂ ਬਾਅਦ ਵਿੱਚ ਨੈਕਸਟ ਲਾਈਨ, ਲਾਈਨ ਨਹੀਂ ਛੱਡਣੀ, ਮਿਤੀ ਤੋਂ ਨੈਕਸਟ ਲਾਈਨ, ਸੇਵਾ ਵਿਖੇ
ਹੁਣ ਆਪਾਂ ਲਿਖ ਰਹੇ ਹਾਂ ਅਖਬਾਰ ਦੇ ਸੰਪਾਦਕ ਨੂੰ। ਠੀਕ ਹੈ, ਸੋ ਆਪਾਂ ਪਹਿਲਾਂ ਕੀ ਲਿਖਾਂਗੇ, ਸੰਪਾਦਕ ਸਾਹਿਬ। ਠੀਕ ਹੈ, ਅਗਰ ਤਾਂ ਬੇਟਾ ਤੁਹਾਨੂੰ ਅਖਬਾਰ ਦਾ ਨਾਮ ਮੈਂਸ਼ਨ ਹੋਏਗਾ ਕਿ ਅਜੀਤ ਅਖਬਾਰ ਦੇ ਸੰਪਾਦਕ ਨੂੰ ਜਾਂ ਟ੍ਰਿਬਿਊਨ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖੋ, ਫਿਰ ਤਾਂ ਤੁਸੀਂ ਲੈਟ ਉਹਦੇ ਵਿੱਚ ਅਖਬਾਰ ਦਾ ਨਾਮ ਲਿਖੋਗੇ। ਅਗਰ ਕੁਛ ਵੀ ਮੈਂਸ਼ਨ ਨਹੀਂ ਹੈ ਫਿਰ ਤੁਸੀਂ ਕੋਈ ਵੀ ਅਖਬਾਰ ਦਾ ਨਾਮ ਮੈਂਸ਼ਨ ਨਹੀਂ ਕਰਨਾ। ਠੀਕ ਹੈ, ਫਿਰ ਤੁਸੀਂ ਲਿਖਣਾ ਹੈ ਡੈਸ਼ ਡੈਸ਼ ਅਖਬਾਰ, ਨਾਮ ਮੈਂਸ਼ਨ ਹੈ ਫਿਰ ਲਿਖਣਾ ਹੈ, ਅਦਰਵਾਈਜ਼ ਨਹੀਂ ਲਿਖਣਾ। ਅਗੇਨ ਡੈਸ਼ ਡੈਸ਼ ਸ਼ਹਿਰ, ਕਿਉਂਕਿ ਬੋਰਡ ਦੀ ਕਲਾਸ ਹੈ, ਪਹਿਲਾਂ ਵੀ ਦੱਸਿਆ ਹੋਇਆ ਹੈ ਕਿਸੇ ਨੇ ਵੀ ਕੋਈ ਆਪਣਾ ਪਰਸਨਲ ਡਾਟਾ ਜਾਂ ਕੋਈ ਵੀ ਦੱਸਿਆ ਸ਼ਹਿਰ ਹੈ ਕੁਛ ਵੀ ਨਹੀਂ ਲਿਖਣਾ, ਜਾਂ ਆਪਣਾ ਪਰਸਨਲ ਨੰਬਰ, ਨਥਿੰਗ, ਕੁਛ ਨਹੀਂ ਇਹਦੇ ਵਿੱਚ ਲਿਖਣਾ। ਠੀਕ ਹੈ, ਡੈਸ਼ ਡੈਸ਼ ਹੀ ਪਾਣਾ ਹੈ। ਅਗਰ ਅਖਬਾਰ ਦਾ ਨਾਮ ਆਏਗਾ ਫਿਰ ਤੁਸੀਂ ਇਹਦੇ ਵਿੱਚ ਅਜੀਤ ਅਖਬਾਰ ਲਿਖ ਸਕਦੇ ਹੋ ਜਾਂ ਹੋਰ ਕੋਈ ਅਖਬਾਰ ਦਾ ਨਾਮ ਜਿਹੜੀ ਪੰਜਾਬੀ ਦੇ ਵਿੱਚ ਹੋਵੇ। ਠੀਕ ਹੈ, ਆਫਟਰ ਦੈਟ ਵਿਸ਼ਾ, ਦਫ਼ਤਰੀ ਪੱਤਰ ਹੈ, ਆਪਾਂ ਕਿਸੇ ਅਧਿਕਾਰੀ ਨੂੰ ਲਿਖ ਰਹੇ ਹਾਂ, ਸੋ ਇਹਦੇ ਵਿੱਚ ਵਿਸ਼ਾ ਜ਼ਰੂਰ ਆਏਗਾ, ਇਸ ਰਿਗਾਰਡਿੰਗ ਗੱਲ ਕੀਤੀ ਜਾਵੇ। ਹੁਣ ਆਪਾਂ ਇੱਕ ਕੋਰੋਨਾ ਦੇ ਨਾਲ ਸੰਬੰਧਿਤ ਆਪਾਂ ਲੈਟਰ ਕੀਤੀ ਹੋਈ ਸੀ ਕਿਟੀ ਵਨ ਵਿੱਚ, ਠੀਕ ਹੈ, ਐਂਡ ਵਿੱਚ ਕੀਤੀ ਹੋਈ ਸੀ ਕਿ ਕੋਰੋਨਾ ਦੀ ਜਿੰਨੀ ਵੀ ਸਮੱਸਿਆ ਹੈ ਉਹਦੇ ਨਾਲ ਰਿਲੇਟਡ ਲੋਕਾਂ ਨੂੰ ਚੇਤਨਤਾ, ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨੀ ਹੈ, ਤਾਂ ਤੁਸੀਂ ਉਹਦੇ ਲਈ ਅਖਬਾਰ ਦੇ ਸੰਪਾਦਕ ਨੂੰ ਲੈਟਰ ਲਿਖਣੀ ਹੈ ਕਿ ਇਸ ਨੂੰ ਤੁਸੀਂ ਆਪਣੀ ਅਖਬਾਰ ਵਿੱਚ ਜ਼ਰੂਰ ਛਾਪੋਗੇ। ਠੀਕ ਹੈ, ਵਿਸ਼ਾ ਜਾਂ ਵਧਦੀ ਹੋਈ ਮਹਿੰਗਾਈ ਬਾਰੇ ਹੋ ਸਕਦਾ ਹੈ। ਠੀਕ ਹੈ, ਵਧਦੀ ਹੋਈ ਮਹਿੰਗਾਈ ਬਾਰੇ ਪੱਤਰ, ਠੀਕ ਹੈ, ਵਧਦੀ ਹੋਈ ਮਹਿੰਗਾਈ ਬਾਰੇ ਸਪੋਜ਼ ਆਪਾਂ ਇਹ ਵਾਲੀ ਲੈਟਰ ਲੈ ਲਈ ਹੈ, ਵਧਦੀ ਹੋਈ ਮਹਿੰਗਾਈ ਬਾਰੇ। ਠੀਕ ਹੈ, ਬਾਰੇ ਕਰਕੇ ਲਿਖਣਾ ਹੈ, ਵਿਸ਼ੇ ਵਿੱਚ ਆਪਾਂ ਕਦੇ ਵੀ ਪੱਤਰ ਵਰਡ ਯੂਜ ਨਹੀਂ ਕਰਦੇ। ਠੀਕ ਹੈ, ਉਸ ਤੋਂ ਬਾਅਦ ਵਿੱਚ ਸ਼੍ਰੀਮਾਨ ਜੀ ਜਿਹਨੂੰ ਆਪਾਂ ਲੈਟਰ ਲਿਖ ਰਹੇ ਹਾਂ। ਠੀਕ, ਫਿਰ ਹਰ ਜਦੋਂ ਆਪਾਂ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖਦੇ ਹਾਂ ਤੇ ਅਸੀਂ ਕੋਈ ਨਾ ਕੋਈ ਸਮੱਸਿਆ ਨੂੰ ਲੈ ਕੇ ਜਾਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਅਸੀਂ ਲੈਟਰ ਲਿਖਦੇ ਹਾਂ, ਸੋ ਸਭ ਤੋਂ ਪਹਿਲਾਂ ਆਪਾਂ ਲਿਖਾਂਗੇ, ਸਰੀਮਰ ਬੇਨਤੀ ਹੈ ਕਿ ਮੈਂ ਇਸ ਮੁਹੱਲੇ ਦਾ ਨਿਵਾਸੀ ਹਾਂ। ਅਗੇਨ ਮੁਹੱਲੇ ਦਾ ਨਾਮ ਨਹੀਂ ਲਿਖਣਾ ਬੱਚੇ, ਠੀਕ ਹੈ, ਕਿ ਮੈਂ ਡੈਸ਼ ਡੈਸ਼ ਮੁਹੱਲੇ ਦਾ ਨਿਵਾਸੀ ਹਾਂ, ਮੈਂ ਤੁਹਾਡਾ ਧਿਆਨ ਇਸ ਸਮੱਸਿਆ ਵੱਲ ਦਿਵਾਉਣਾ ਚਾਹੁੰਦਾ ਹਾਂ ਜਾਂ ਦਿਵਾਉਣਾ ਚਾਹੁੰਦੀ ਹਾਂ। ਠੀਕ ਹੈ, ਉਸ ਸਮੱਸਿਆ ਦਾ ਤੁਸੀਂ ਨਾਮ ਲਿਖ ਦੇਣਾ ਹੈ। ਠੀਕ, ਉਸ ਤੋਂ ਬਾਅਦ ਵਿੱਚ ਕੰਟੈਂਟ ਮੈਟਰ, ਜਿੱਥੇ ਪੈਰਾ ਇੱਕ ਵੀ ਲਿਖ ਸਕਦੇ ਹੋ, ਦੋ ਪੈਰੇ ਵੀ ਲਿਖ ਸਕਦੇ ਹੋ। ਠੀਕ ਹੈ, ਅਗਰ ਤੁਹਾਨੂੰ ਲੱਗੇ ਕਿ ਤੁਹਾਡਾ ਕੋਈ ਅਲੱਗ ਪੁਆਇੰਟ ਹੈ ਤਾਂ ਤੁਸੀਂ ਉਹਨੂੰ ਅਲੱਗ ਪੁਆਇੰਟ ਵਿੱਚ ਵੀ ਲਿਖ ਸਕਦੇ ਹੋ। ਠੀਕ ਹੈ, ਬਹੁਤ ਜ਼ਿਆਦਾ ਵੱਡੀ ਲੈਟਰ ਨਹੀਂ ਲਿਖਣੀ, ਇਹ ਨਾ ਹੋਵੇ ਦੋ ਜਾਂ ਤਿੰਨ ਲਾਈਨਾਂ ਦੀ ਲੈਟਰ ਲਿਖ ਦਿਓ, ਇਹ ਵੀ ਨਾ ਹੋਵੇ ਕਿ ਤਿੰਨ ਜਾਂ ਚਾਰ ਲਾਈਨਾਂ ਵਿੱਚ ਲੈਟਰ ਸਮਅਪ ਕਰ ਦਿਓ। ਠੀਕ ਹੈ, ਮਤਲਬ ਜਿੱਥੇ ਤੁਹਾਡੀ ਗੱਲ ਪੂਰੀ ਕਲੀਅਰ ਹੁੰਦੀ ਹੈ ਉਸ ਤਰ੍ਹਾਂ ਹੀ ਲੈਟਰ ਲਿਖੋ, ਜੋ ਪੁੱਛਿਆ ਜਾਂਦਾ ਹੈ ਉਹਦੇ ਅਕੋਰਡਿੰਗਲੀ। ਹੁਣ ਪੇਪਰ ਵਿੱਚ ਤੁਸੀਂ ਮੈਂ ਤੁਹਾਨੂੰ ਲੈਟਰ ਪੁੱਛੀ ਸੀ ਪਰ ਕੁਛ ਬੱਚਿਆਂ ਨੇ ਦੋ ਤਿੰਨ ਲਾਈਨਾਂ ਵਿੱਚ ਹੀ ਸਮਅਪ ਕਰ ਦਿੱਤੀ। ਠੀਕ ਹੈ, ਉਸ ਤਰ੍ਹਾਂ ਨਾ ਕਰੋ, ਪੂਰੀ ਫੁੱਲ ਫਲੈਸ਼ ਲੈਟਰ ਲਿਖੋ ਤਾਂ ਕਿ ਲੈਟਰ ਪੜ੍ਹ ਕੇ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਉਹ ਹੋਵੇ। ਔਰ ਇੱਕ ਲੈਟਰ ਵਿੱਚ ਕਦੀ ਵੀ ਆਪਾਂ ਰੋਂਗ ਵਰਡਿੰਗ ਨਹੀਂ ਲਿਖਦੇ। ਠੀਕ ਹੈ, ਹਮੇਸ਼ਾ ਆਪਾਂ ਰਿਕੁਐਸਟ ਹੀ ਕਰਨੀ ਹੈ, ਸਮੱਸਿਆ ਨੂੰ ਸਾਹਮਣੇ ਲਿਆਉਣਾ ਹੈ ਤੇ ਆਪਾਂ ਥੋੜੇ ਜਿਹੇ ਉਸ ਤਰ੍ਹਾਂ ਦੀ ਵਰਡਿੰਗ ਵਰਤਣੀ ਹੈ। ਠੀਕ ਹੈ, ਕਦੀ ਵੀ ਇਹਦੇ ਵਿੱਚ ਗਲਤ ਵਰਡਿੰਗ ਨਹੀਂ ਵਰਤਦੇ, ਪੋਲਾਈਟ ਵੇ ਦੇ ਨਾਲ ਲਿਖਦੇ ਹਾਂ। ਠੀਕ ਹੈ, ਲੈਟਰ ਉਹ ਵਾਲੀ ਲਾਈਨ ਲਿਖਣ ਤੋਂ ਬਾਅਦ ਵਿੱਚ ਫਿਰ ਅਸੀਂ ਲਿਖ ਦੇਣਾ ਹੈ ਧੰਨਵਾਦ। ਠੀਕ ਹੈ, ਹੁਣ ਮੇਰੇ ਕੋਲ ਇੱਥੇ ਜਗ੍ਹਾ ਨਹੀਂ, ਮੈਂ ਇੱਥੇ ਲਿਖਾਂਗੀ। ਠੀਕ ਹੈ, ਧੰਨਵਾਦ ਲਿਖਣ ਤੋਂ ਬਾਅਦ ਤੁਸੀਂ ਨੈਕਸਟ ਲਾਈਨ ਵਿੱਚ ਰਾਈਟ ਸਾਈਡ ਤੇ ਅਗੇਨ ਆਪ ਜੀ ਦਾ ਵਿਸ਼ਵਾਸ ਪਾਤਰ ਜਾਂ ਆਪ ਜੀ ਦੀ ਵਿਸ਼ਵਾਸ ਪਾਤਰ ਡੈਸ਼ ਡੈਸ਼ ਨਾਮ ਡੈਸ਼ ਡੈਸ਼ ਪਤਾ। ਠੀਕ ਹੈ, ਡੈਸ਼ ਡੈਸ਼ ਨਾਮ ਡੈਸ਼ ਡੈਸ਼ ਪਤਾ ਜਾਂ ਧੰਨਵਾਦ ਇੱਥੇ ਲਿਖ ਲਓ। ਇੱਕ ਕੀਤੀ ਹੋਈ ਹੈ ਉਹ ਮੈਂ ਦੁਬਾਰਾ ਡਿਸਕਸ ਨਹੀਂ ਕਰਾਂਗੀ। ਠੀਕ ਹੈ, ਤੇ ਉਹ ਵੀ ਲੈਟਰ, ਇੱਕ ਹੋਰ ਕੋਈ ਵੀ ਲੈਟਰ ਤੁਸੀਂ ਆਪਣੀ ਫੇਅਰ ਕਾਪੀ 'ਚ ਲਿਖ ਸਕਦੇ ਹੋ, ਦੋ ਲੈਟਰ ਆਪਣੀ ਫੇਅਰ ਕਾਪੀ 'ਚ ਲਿਖੋ ਜਾਂ ਇੱਕ ਲਿਖ ਲਓ। ਜੇ ਤੁਸੀਂ ਲਿਖੀ ਹੋਈ ਹੈ ਤਾਂ ਜ਼ਰੂਰਤ ਨਹੀਂ ਦੁਬਾਰਾ ਲਿਖਣ ਦੀ। ਠੀਕ ਹੈ, ਵੱਧਦੀ ਹੋਈ ਮਹਿੰਗਾਈ ਬਾਰੇ ਤੁਸੀਂ ਲੈਟਰ ਲਿਖਣੀ ਹੈ ਅਖਬਾਰ ਦੇ ਸੰਪਾਦਕ ਨੂੰ, ਕੋਈ ਦੱਸੇਗਾ ਕਿਸ ਤਰ੍ਹਾਂ ਲਿਖਾਂਗੇ ਆਪਾਂ? ਐਨੀਵਨ? 9th ਵਿੱਚ ਵੀ ਕੀਤਾ ਹੋਇਆ ਹੈ।
सिर्फ कंटेंट मैटर बोलना है, फॉर्मेट में लिख देता है कि साड़ी जिंदगी दे विच रोजाना जिंदगी दे विच जिहड़ी महंगाई है कीमतां हन ओह वधियां जा रहियां ने। कोई नहीं बोलेगा वधी हुई महंगाई बारे? आइए बेटा ये तो तुम सिंपल लिख सकते हो, हुण जरूरी नहीं कि मैं जिहड़ियां डिस्कस कर रही हां तुहाडे नाल लेटर तो ही आणगियां, तुहानूं पहलां भी दस्सिया होया है, बोर्ड की क्लास है, कुछ भी पूछा जा सकता है, सिर्फ एक फॉर्मेट तुहानूं पता होएगा, बाकी कोई भी लैटर तुहानूं आ सकती है, सो तुसीं ओहदे अकॉर्डिंग ही प्रिपेयर रहना है। वधी हुई महंगाई बारे पहलां तुसीं ओही लिखोगे कि मैं इस मोहल्ले का निवासी हाँ, मैं थोड़ा ध्यान वधी हुई महंगाई की समस्या वाल दिवाना चाहता हाँ या दिवाना चाहती हाँ, ठीक है कि इस विच तुसीं कहना है कि या थोड़ा जिहा कोरोना दे नाल जोड़ लो कि जदों का कोरोना आया है उदों की जिहड़ी महंगाई है बहुत ज्यादा वधी जा रही है। एक शायद मैं तुहानूं पहलां भी यह दस्सिया होया है कि देखो कई बार ना आपां इहदे विच कुछ वर्ड जिसका आपां कोई मुहावरा यूज कर लैंदे हाँ, ਹੁਣ ਕੀਮਤਾਂ ਦੀਆਂ ਜਿਹੜੀਆਂ ਹਨ ਕੀਮਤਾਂ ਬਹੁਤ ਜ਼ਿਆਦਾ ਵੱਧ ਰਹੀਆਂ ਹਨ, ਤਾਂ ਉਹਦੇ ਲਈ ਇੱਕ ਮੁਹਾਵਰਾ ਹੈ ਅਸਮਾਨ ਛੂਹ ਲੈਣਾ, ਠੀਕ ਹੈ ਕੀਮਤਾਂ ਜਿਹੜੀਆਂ ਨੇ ਉਹ ਬਹੁਤ ਅਸਮਾਨ ਛੂਹ ਰਹੀਆਂ ਨੇ, ਠੀਕ ਇਹਦਾ ਮਤਲਬ ਬਹੁਤ ਜ਼ਿਆਦਾ ਉਹਨਾਂ ਦੇ ਪ੍ਰਾਈਸ ਵੱਧ ਰਹੇ ਨੇ, ਤੇ ਉਹਦੇ ਵੱਲ ਤੁਹਾਡਾ ਧਿਆਨ ਕੇਂਦਰਿਤ ਕਰੋ ਕਿ ਜਿਸ ਤਰ੍ਹਾਂ ਹੁਣ ਪੈਟਰੋਲ ਹੈ ਉਹਦੀ ਕੀਮਤ ਦਿਨੋ ਦਿਨ ਵੇਖਾ ਵੱਧਦੀ ਜਾ ਰਹੀ ਹੈ, ਸਬਜ਼ੀਆਂ ਦੀ ਆਮ ਇਨਸਾਨ ਜਿਹੜਾ ਹੈ ਉਹਦੀ ਪਹੁੰਚ ਤੋਂ ਇਹ ਸਭ ਕੁਛ ਬਾਹਰ ਹੈ ਕਿਉਂਕਿ ਉਹਦੀ ਤਨਖਾਹ ਜਿਹੜੀ ਹੈ ਉਹ ਉੱਨੀ ਕੀ ਹੁੰਦੀ ਹੈ, ਉਹ ਗੁਜ਼ਾਰਾ ਮਤੀ ਕਰਦਾ ਹੈ ਤੇ ਇੰਨੀ ਵੱਧੀ ਮਹਿੰਗਾਈ ਦੇ ਕਾਰਨ ਉਹ ਆਪਣਾ ਗੁਜ਼ਾਰਾ ਹੋਰ ਵੀ ਮੁਸ਼ਕਿਲ ਨਾ ਕਰੇਗਾ, ਠੀਕ ਹੈ ਸੋ ਮੈਂ ਤੁਹਾਡਾ ਧਿਆਨ ਇਸ ਸਮੱਸਿਆ ਵੱਲ ਦਿਵਾਉਣਾ ਚਾਹੁੰਦਾ ਹਾਂ ਕਿ ਇਸ ਉੱਤੇ ਨਿਜਾਤ ਪਾਈ ਜਾ ਸਕੇ ਜਾਂ ਇਸ ਉੱਤੇ ਥੋੜਾ ਜਿਹਾ ਕੰਟਰੋਲ ਕੀਤਾ ਜਾ ਸਕੇ। ਠੀਕ ਹੈ ਇੱਕ ਤਾਂ ਇਹ ਹੋ ਗਈ, ਇੱਕ ਕੋਰੋਨਾ ਵਾਲੀ ਹੋ ਗਈ, ਠੀਕ ਹੈ ਹੋਰ ਤੁਸੀਂ ਲਿਖ ਸਕਦੇ ਹੋ ਕਿ ਜਿੱਦਾਂ ਕੋਰੋਨਾ ਦੇ ਸਮੇਂ ਦੇ ਵਿੱਚ ਜਿਹੜੀਆਂ ਵਿਆਹ ਸ਼ਾਦੀਆਂ ਹਨ ਇਹ ਚੱਲ ਰਹੀਆਂ ਨੇ, ਠੀਕ ਹੈ ਹੁਣ ਦੇਖੋ ਜਿਸ ਤਰ੍ਹਾਂ ਸਰਕਾਰ ਨੇ ਗਾਈਡਲਾਈਨ ਦਿੱਤੀਆਂ, ਠੀਕ ਹੈ ਕਿ 20 ਬੰਦੇ ਇਕੱਠੇ ਹੋ ਸਕਦੇ ਨੇ ਵਿਆਹ ਦੇ ਵਿੱਚ, ਜ਼ਿਆਦਾ ਨਹੀਂ ਹੋ ਸਕਦੇ, ਪਰ ਹੁਣ ਤੁਸੀਂ ਏਦਾਂ ਦਾ ਵਿਆਹ ਦੇਖਿਆ ਜਿਹਦੇ ਵਿੱਚ ਲੋਕਾਂ ਨੇ ਕੀ ਕੀਤਾ ਹੋਇਆ ਹੈ, ਇੱਕ ਤਾਂ ਗੈਦਰਿੰਗ ਬਹੁਤ ਜ਼ਿਆਦਾ ਹੈ, ਲੋਕਾਂ ਦਾ ਇਕੱਠ ਬਹੁਤ ਜ਼ਿਆਦਾ ਹੈ, ਠੀਕ ਹੈ ਉੱਪਰੋਂ ਦੀ ਉਹਨਾਂ ਨੇ ਕੋਈ ਪ੍ਰੋਟੋਕੋਲ ਦਾ ਕੋਈ ਨਿਯਮ ਦਾ ਜਿਹੜਾ ਹੈ ਪਾਲਣਾ ਨਹੀਂ ਕੀਤੀ, ਠੀਕ ਹੈ ਉਹ ਤੁਸੀਂ ਲਿਖ ਸਕਦੇ ਹੋ ਇਹਨੂੰ ਸੇਮ ਉਹੀ ਵਾਲਾ ਆਏਗਾ, ਠੀਕ ਹੈ ਫਿਰ ਤੁਸੀਂ ਲਿਖੋਗੇ ਕਿ ਉਸਦਾ ਤੁਸੀਂ ਇੱਕ ਕੋਈ ਫੰਕਸ਼ਨ ਅਟੈਂਡ ਕੀਤਾ, ਠੀਕ ਹੈ ਜਸਟ ਮੈਂ ਡਿਸਕਸ ਕਰਾਂਗੀ ਪੂਰੀ ਦੀ ਪੂਰੀ ਲੈਟਰ ਮੈਂ ਨਹੀਂ ਦੱਸਾਂਗੀ, ਠੀਕ ਹੈ ਕਿ ਤੁਸੀਂ ਕੋਈ ਵਿਆਹ ਅਟੈਂਡ ਕੀਤਾ ਉਹਦੇ ਵਿੱਚ ਤੁਸੀਂ ਦੇਖਿਆ ਕਿ ਸਰਕਾਰ ਦੇ ਨਿਯਮਾਂ ਦੇ ਅਨੁਸਾਰ ਸਿਰਫ ਉੱਥੇ 20 ਬੰਦੇ ਸੀ ਇਕੱਠੇ ਹੋਣੇ, ਪਰ ਉੱਥੇ ਘੱਟੋ ਘੱਟ ਜਿੰਨੀ ਤੁਸੀਂ ਗਿਣਤੀ ਲੈ ਸਕਦੇ ਹੋ 100-150 ਬੰਦਾ ਇਕੱਠਾ ਹੋ ਗਿਆ ਜਾਂ 150-200 ਬੰਦਾ ਇਕੱਠਾ ਹੋ ਗਿਆ, ਠੀਕ ਹੈ ਤੇ ਉਹਨਾਂ ਨੇ ਕੋਈ ਵੀ ਸਰਕਾਰ ਦੇ ਨਿਯਮਾਂ ਦੀ ਪਾਲਣਾ ਨਹੀਂ ਕੀਤੀ, ਤੇ ਉਹ ਵੀ ਦੱਸਿਆ ਗਿਆ ਹੈ ਕਿ ਥੋੜੀ ਜਿਹੀ ਸੋਸ਼ਲ ਡਿਸਟੈਂਸਿੰਗ ਹੋਣੀ ਚਾਹੀਦੀ ਹੈ, ਸੋਸ਼ਲ ਡਿਸਟੈਂਸਿੰਗ ਵੀ ਨਹੀਂ ਸੀ, ਠੀਕ ਹੈ ਤੇ ਜਾਂ ਹੋਰ ਕੁਛ ਵੀ ਲਿਖ ਸਕਦੇ ਹੋ ਜਿਸ ਤਰ੍ਹਾਂ ਤੁਹਾਨੂੰ ਕੋਈ ਖਾਣਾ ਹੈ ਉਹ ਵੀ ਸਿਹਤ ਲਈ ਹਾਨੀਕਾਰਕ ਹੈ ਕਿਉਂਕਿ ਬਾਹਰਲਾ ਖਾਣਾ ਵੀ ਮਨਾ ਕੀਤਾ ਗਿਆ ਹੈ, ਠੀਕ ਹੈ ਇਸ ਤਰ੍ਹਾਂ ਦੀਆਂ ਤੁਸੀਂ ਗੱਲਾਂ ਲਿਖ ਸਕਦੇ ਹੋ, ਅਗਰ ਪੈਰਾ ਚੇਂਜ ਕਰਨਾ ਤੇ ਤੁਸੀਂ ਪੈਰਾ ਚੇਂਜ ਕਰ ਸਕਦੇ ਹੋ, ਠੀਕ ਹੈ ਜਾਂ ਇੱਕ ਹੋਰ ਹੋ ਸਕਦੀ ਹੈ ਕਿ ਤੁਹਾਡੇ ਮੁਹੱਲੇ ਦੇ ਵਿੱਚ ਕੁਝ ਬੱਚਿਆਂ ਦੀ ਕਿਡਨੈਪਿੰਗ ਹੋ ਰਹੀ ਹੈ, ਠੀਕ ਹੈ ਮੁਹੱਲੇ ਦੇ ਵਿੱਚ ਤੁਹਾਡੇ ਸਾਹਮਣੇ ਕੋਈ ਇਸ ਤਰ੍ਹਾਂ ਦੇ ਇਨਸਾਨ ਨੇ ਜਿਹੜੇ ਗੁੰਡਾਗਰਦੀ ਕਰਦੇ ਨੇ ਜਾਂ ਗੁੰਡਾਗਰਦੀ ਨਾਲ ਰਿਲੇਟਡ ਹੋ ਸਕਦੀ ਹੈ, ਠੀਕ ਹੈ ਕਿ ਕੁਝ ਲੋਕ ਨੇ ਜੋ ਕਿ ਲੋਕਾਂ ਦੇ ਨਾਲ ਗਲਤ ਬਿਹੇਵ ਕਰਦੇ ਨੇ, ਠੀਕ ਹੈ ਆਉਂਦੇ ਜਾਂਦੇ ਲੋਕਾਂ ਨੂੰ ਛੇੜਦੇ ਨੇ ਜਾਂ ਗਾਲੀ ਗਲੋਚ ਕਰਦੇ ਨੇ, ਠੀਕ ਹੈ ਉਹਨਾਂ ਨੂੰ ਮਾਰਦੇ ਕੁੱਟਦੇ ਨੇ, ਜੇ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਅਸੀਂ ਤੁਹਾਡੀ ਸ਼ਿਕਾਇਤ ਪੁਲਿਸ ਅੱਗੇ ਕਰਨੀ ਹੈ ਤਾਂ ਹੋਰ ਵੀ ਜ਼ਿਆਦਾ ਸਾਨੂੰ ਧਮਕੀਆਂ ਦਿੰਦੇ ਨੇ, ਜਾਂ ਬੱਚਿਆਂ ਦੀ ਕਿਡਨੈਪਿੰਗ ਹੋ ਰਹੀ ਹੈ ਦਿਨੋ ਦਿਨ ਦੇਖਿਆ ਜਾ ਰਿਹਾ ਹੈ ਕਿ ਕੋਈ ਨਾ ਕੋਈ ਬੱਚਾ ਜਿਹੜਾ ਹੈ ਕਿਡਨੈਪ ਹੋ ਰਿਹਾ ਹੈ ਤੇ ਉਸ ਦੇ ਲਈ ਉਹ ਕੀ ਮੰਗਦੇ ਨੇ ਬਹੁਤ ਭਾਰੀ ਰਕਮ ਮੰਗਦੇ ਨੇ, ਤੇ ਕਈ ਇਸ ਤਰ੍ਹਾਂ ਦੀਆਂ ਫੈਮਿਲੀ ਨੇ ਕਈ ਏਦਾਂ ਦੇ ਪਰਿਵਾਰ ਨੇ ਜਿਹਨਾਂ ਨੂੰ ਜੋ ਇੰਨੀ ਭਾਰੀ ਰਕਮ ਨਹੀਂ ਦੇ ਸਕਦੇ, ਠੀਕ ਹੈ ਤੇ ਉਹਦੇ ਲਈ ਵੀ ਇਸ ਸਮੱਸਿਆ ਦੇ ਵਿੱਚ ਛਾਪਿਆ ਜਾਵੇ ਜਾਂ ਹੋਰ ਲੋਕਾਂ ਨੂੰ ਜਾਗਰੂਕ ਕਰਾਇਆ ਜਾ ਸਕੇ ਜਾਂ ਪੁਲਿਸ ਨੂੰ ਇਸ ਬਾਰੇ ਦੱਸਿਆ ਜਾਵੇ, ਠੀਕ ਹੈ ਇਸ ਤਰ੍ਹਾਂ ਦੀ ਲੈਟਰ ਆ ਸਕਦੀ ਹੈ। ਠੀਕ ਕੋਈ ਹੋਰ ਟੋਪਿਕ ਹੋਵੇ ਉਹ ਵੀ ਮੈਨੂੰ ਦੱਸ ਦਿਓ, ਕੋਈ ਹੋਰ ਟੋਪਿਕ ਤੇ ਵੀ ਆਪਾਂ ਅਖਬਾਰ ਦੇ ਸੰਪਾਦਕ ਨੂੰ ਲੈਟਰ ਲਿਖ ਸਕਦੇ ਹਾਂ।
ठीक है, अगर कोई और टॉपिक आएगा तो वो भी आपका क्लास में डिस्कस करते रहेंगे। फोन अगर किसी में कोई डाउट है तो बेटा पूछ लो, कोई डाउट किसी नु, बिकॉज ये आपा पहला कीती हुई है सो मैं नहीं डिटेल विच नहीं जावांगी। एनी डाउट, हां जी अर्शीन। हां मेनू थोड़ी कंफ्यूजन हुई है कि मैम जेड़ा तुसी श्रीमान लिखे है मैम जो जेड़ा तुसी कॉमा पाया मैम बिल्कुल इधर थल्लो स्टार्ट करनी है कि बिल्कुल इधर कॉर्नर तो स्टार्ट करनी है लेटर। दोबारा बोलियो बेटा, दोबारा बोलियो। मैम मैं कह रही सी कि जेड़ा तुसी श्रीमान दे बाद तुसी जेड़ा कॉमा पाया मैम बिल्कुल श्रीमान दे ओदे ओदे बेटा इथे नीचे शुरू करना है टी अर्शीन ऐसे शुरू करना बेटा। ठीक है, ਤੁਸੀਂ ਜਿਹੜੀ ਵੀ ਲਾਈਨ ਲਿਖਣੀ ਹੈ ਪਹਿਲੀ ਲਾਈਨ ਆਪਾਂ ਹਮੇਸ਼ਾ ਇੱਥੋਂ ਸ਼ੁਰੂ ਕਰਦੇ ਹਾਂ, ਮਾਰਜਨ ਲਾਈਨ ਤੋਂ ਥੋੜੀ ਹਟ ਕੇ, ਫਿਰ ਸਪੋਜ਼ ਤੁਹਾਡੀ ਮਾਰਜਨ ਲਾਈਨ ਹੈ ਫਿਰ ਸੈਕਿੰਡ ਲਾਈਨ ਤੋਂ ਫਿਰ ਤੋਂ ਸ਼ੁਰੂ ਕਰਦੇ ਹੋ। ਠੀਕ ਹੈ, ਕੋਈ ਲਾਈਨ ਨਹੀਂ ਛੱਡਣੀ ਬੱਚੇ, ਕਈ ਵਾਰੀ ਬੱਚੇ ਕੀ ਸੋਚਦੇ ਨੇ ਕਿ ਫਾਰਮੈਟ ਵਿੱਚ ਲਾਈਨ ਛੱਡ ਦਿਓ, ਲਾਈਨ ਨਹੀਂ ਛੱਡਣੀ ਕਿਉਂਕਿ ਕਈ ਵਾਰੀ ਹੁੰਦਾ ਹੈ ਕਿਤੇ ਲਾਈਨ ਛੱਡਣੀ ਹੁੰਦੀ, ਤੁਸੀਂ ਹਰ ਇੱਕ ਚੀਜ਼ 'ਤੇ ਲਾਈਨ ਛੱਡ ਦੇਣੀ, ਤੁਸੀਂ ਲਾਈਨ ਨਾ ਛੱਡੋ, ਇੱਕੋ ਹੀ ਰੱਖੋ ਤਾਂ ਕਿ ਤੁਹਾਨੂੰ ਯਾਦ ਰਵੇ। ਠੀਕ ਹੈ, ਕੌਮੇ ਤੋਂ ਬਾਅਦ ਵਿੱਚ ਇੱਕੋ ਤੁਸੀਂ ਨੈਕਸਟ ਲਾਈਨ ਤੋਂ ਸ਼ੁਰੂ ਕਰਨਾ ਹੈ ਕਿ ਮੈਂ ਸਨੀਮਰ ਬੇਨਤੀ ਹੈ ਕਿ ਮੈਂ ਇਸ ਮੁਹੱਲੇ ਦਾ ਨਿਵਾਸੀ ਹਾਂ। ਠੀਕ,